21000 ਵੀ ਦਿੱਤਾ ਜੀ ਤੁਹਾਨੂੰ ਇੰਤਕਾਲ ਕਰਾਉਣ ਦਾ 21000 ਰੁਪਇਆ ਤੇ ਹਜੇ ਤੱਕ ਸਾਨੂੰ ਕੋਈ ਪੇਪਰ ਨਹੀਂ ਦਿੱਤਾ ਕੋਈ ਇਹਨਾਂ ਨੇ ਕੁਝ ਨਹੀਂ ਦਿੱਤਾ ਲਾਰੇ ਲਾਈ ਜਾਂਦੇ ਸਾਨੂੰ ਮੈਂ ਤਾਂ ਕਹੇ ਅਫਸਰ ਨੂੰ ਨਾ ਛੱਡਾਂ ਮਹਾਰਾਜ ਤੁਸੀਂ ਤਾਂ ਫਿਰ ਆਮ ਲੋਕਾਂ ਦਾ ਖੂਨ ਚੂਸਣ ਵਾਸਤੇ ਇੱਕ ਕੀੜੇ ਬਣ ਕੇ ਬੈਠੇ ਹੋ ਆਹ ਦੇਖੋ ਗੂਗਲ ਪੇ ਦੇ ਐਂਟਰੀਆਂ ਤੱਕ ਬੋਲਦੀਆਂ ਪਈਆਂ ਨੇ ਤੁਸੀਂ ਦੀਵਾਲੀ ਤੋਂ ਪਹਿਲੇ ਦਾ ਇੰਤਕਾਲ ਲਿੱਤਾ ਹੋਇਆ ਵਾ ਔਰ ਹੁਣ ਤੱਕ ਤੁਸੀਂ ਲਾਰੇ ਲਗਾ ਰਹੇ ਹੋ ਇਹੋ ਜਿਹੇ ਕਿਹੜੇ ਇੰਤਕਾਲ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਮਹੀਨੇ ਚੜ੍ਹ ਦੇਣੀ ਔਰ ਤੁਸੀਂ ਪੈਸੇ ਖਾ ਜਾਂਦੇ ਹੋ ਲੋਕਾਂ ਦੇ ਉਹ ਯਾਰ ਇਹਨਾਂ ਨੇ ਦਿੱਤੇ ਅਸੀਂ ਲਏ ਗੱਲ ਸਮਝ ਕੇ ਇਹ ਬਰਾਬਰ ਤੁਸੀਂ ਲੈ ਹਾਂ ਹਾਂ ਲੈ ਲੈ 74 ਦਾ ਇੰਤਕਾਲ ਸੀ ਸਰਕਾਰੀ ਫੀਸ ਸੀਗੀ ਉਹ ਪਰ ਇੰਤਕਾਲ ਬਰਾਸ ਨਹੀਂ ਸੀਗੀ ਕਿੰਨੇ ਰੁਪਏ ਸਰਕਾਰੀ ਫੀਸ मैनू पेपर दो जी फोन लाओ पेपर इत्थे मंगाओ चल के बाहर देखो लोग हाय हाय करते फिर दस दस हजार रुपया लेके 15-15 हजार थोड़े बोझ पै जाता थोड़ा पता ही नहीं लगता खत्म हो गई असीं तुहाडे कोले नहीं लोकां दा तुसीं पैसे ले जांदे हो नॉलेज तुहानूं है नहीं वड्डी गल तां इह है तुहानूं नॉलेज भी नहीं कि कम फड़ना नहीं फड़ना गुमराह करी जांदे हो भोले भाले लोकां नूं जिथे अवतार सिंह वसीका ने एक बार बोर्ड दिखाओ कैमरामैन कहोंगे बोर्ड दिखाओ भी जो बोर्ड लगा हुआ वा अवतार सिंह इतने इन्होंने करप्शन का एक नवा अड्डा खोल के रखा हुआ वा जो कि आम गरीब लोगों तो यह पैसे लुटते ने वसीयत के नाम के उत्ते और कई होर कागजात नाम से तुम भाई साहब इन्हों की काम करने वास्ते दिता है वसीयत कराने दिता सी इन्हों इंतकाल करवाने इंतकाल करवाने दिता सी 10वें महीने 8 तरीक न 21000 रुपये दिता जी इन्हों इंतकाल कराने का 21000 रुपया हाँ जी तो हजे तक सानू कोई पेपर नहीं दिता कोई इन्होंने कुछ नहीं दिता लारे लाई जाते सानू भी 2 दिन बाद आ जाओ हफ्ते बाद आ जाओ मैं साइन करा दिना मैं वो कर दें बस इदा ही खराब कर दे पे सानू टोटल कितना टाइम हो गया 4 महीने हो गए टोटल पैसे किवें दिते कैश दिते ही के कोई अकाउंट दिते कैश दिते बाय हैंड दिते कैश दिते हाँ जी अवतार सिंह जी इन्हें अवतार सिंह जी तुहानू मुलाकात करवा रहे इन्हां दी जिहड़ा कि एक करप्शन का केस तुसीं देख रहे हो दूजा करप्शन का केस साडे हाथ च वी हैगा हाँ जी की कहना चाहोगे तुहानू इन्हां ने 21000 रुपया दिता इंतकाल चढ़ाने वास्ते सामने बैठे हाँ जी दसो की पुछना मैं तो कहे अफसर नूं ना छड्डा महाराज तुसीं तां फिर आम लोकां दा खून चूसण वास्ते इक कीड़े बन के बैठे हो दिवाली तो पहले दा इंतकाल लिता होया वा और हुण तक तुसीं लारे लगा रहे हो इहो जिहे किहड़े इंतकाल ने जिहड़े तिन तिन चार चार महीने चढ़ देणी और तुसीं पैसे खा जांदे हो लोकां दे सरकारी फीस कितनी इंतकाल दी इंतकाल दे पैसे नहीं हैगे हां जी कादे पैसे ने किसी और मसले दे नहीं दसो मसला दसो जी मैंने रजिस्ट्री करवा ले थे जी कादे रजिस्ट्री करवा से थे ओ इंतकाल कह रहे ने अच्छा इन्हां ने रजिस्ट्री करवा वास्ते इन्हां ते इंतकाल करवा से थे जी हां फिर 21500 रुपया लगदा नहीं होया पुराना इंतकाल सी भाई 1974 अच्छा जी ते 1974 दे विच 21500 रुपया लग गया 1974 सरकारी फीस हुंदी है यार अच्छा अच्छा 21500 रुपया सरकारी फीस इन्हां दी प्रॉपर्टी जिहड़ी सीगी चलो रसीदा दे दियो मैं जद मैं तेन पैसे दूंगा मैं तो नहीं अरे पैसे कहूँ तुम रसीदा जो मैं 4 महीनों तो इन्होंने पैसे रख के बैठे हो हाँ जी भाजी किन्ने महीने हो गए 4 महीने हो गए जी हाँ जी दसो जी की कहना चाहोगे मैं पैसे देना यार 4 महीने पैसे वरतन तो बाद चक्कर
छीना जो विधायक ने पहुंच चुके हुए ने सो अवतार सिंह वसीका नवीस ने जो इतने बैठे ने जो लोगों तो पैसा इकट्ठा कर रहे हैं इंतकाल के ना का
हूँ देखना आऊगा भी जिथे आम आदमी पार्टी करप्शन फ्री पंजाब करन दी गल्लां करदी है और दूसरे पासे ही अजिहे लोग जिहड़े कि करप्शन नूं वधावा दे रहे ने। हुण देखना होगा वे की हैगा पूरा मामला। MLA साहब आए ने, खुद आप सुनणगे। MLA साहब आए ने गल असीं इहनां नूं 8वें महीने च 21,500 रुपया दित्ता सीगा जी इंतकाल करवाउण लई। उस तों लै के अज तक सानूं गेड़े मरवाई जांदे, अज आ जाओ कल आ जाओ, दो दिन बाद पाँच दिन बाद, अज पटवारी नहीं बैठे उदा इदा सानूं 50 गेड़े मरवाते जी इहनां ने। इंतकाल करा दो जी। मैं फैक्ट्री च काम करदा जी, प्राइवेट जॉब करदा, मैं छुट्टी लैके आना घंटे घंटे छुट्टी लैके जी। मेरे मालक सरदार भी रौला पाते, तू रोज ही तुरै रहा, रोज ही तुरै रहा। हम इन्होंने क्या कहते अज कर दा कल कर दा, इदा ही करी जाते बस जी। पटवारी कि पटवारी इन्हों पता जी, यही गए गिल्ला दे। हाँ जी गिल्ला दे हाँ जी। रजिस्टर्ड हो तुसी? लाइसेंस दिखाओ। मैं क्या रजिस्टर्ड हो? हाँ जी बोलो बोलो। ये दसो भाई की है मसला? सिर्फ गल है ये इन्हों का जो इंतकाल से मैं देखे, मैं चल मैं करवा दूंगा। वो मैं परिवारी मुंडे बुलाया उदो, यह दिवाली तो पहले की गल है जी, उदो भगवंत मान सरकार बनी थी, सारा कुछ ही चलता सी। सच्चाई ये पर 21,000 रुपया जी, पर गल 1974 का इंतकाल सी, सरकारी फीस सी वह, पर इंतकाल विरासत नहीं सी। कितने रुपये सरकारी फीस है वो मैंने पता नहीं सी, उन्होंने कब गया। तुसी बिना पते तो 21,000 रुपये काउंट कीता? मेरी गल तां सुन लो पहला। अच्छा की होया, जो मैं देखा भी इन्हों की प्रॉपर्टी का जो हैगी शाम लाल पत्ती, मैं रोकता इंतकाल। मैंने जो पता लगे ना, जो मैं तफ्तीश की, क्योंकि पहले रिकॉर्ड ही बहुत पुराना सी, 1974 का सत्रह रुपया पिया सीगा शाम लाल पत्ती प्रॉपर्टी, मैं रोकता जी। मैं ना करी इंतकाल होई नहीं, पोता वा इन्होंने भी मैं बुजुर्ग हाँ, भी इन्होंने कहा करा दूंगी, इन्हें फ्रॉड किया उस वे शाम लाल पत्ती होंगे रुपया। नहीं जे शाम लाल पत्ती की रजिस्ट्री इन्होंने को हुई हुई है, तुम 21,000 रुपया लिया, ਤੁਸੀਂ ਕਹਿੰਦੇ ਹੋ ਮੈਂ ਇੰਤਕਾਲ ਰੋਕਤਾ। ਹਾਂਜੀ ਹਾਂਜੀ ਮੈਂ ਕਹਿੰਦਾ ਮੈਂ ਵੀ ਨਾ ਕਰੀ। ਮੇਰੀ ਗੱਲ ਪੂਰੀ ਸੁਣ ਲਿਓ। ਪਹਿਲਾਂ ਤਾਂ ਤੁਸੀਂ 21,000 ਰੁਪਈਆ ਫੜ ਲਿਆ ਵੀ ਆਪਾਂ ਇੰਤਕਾਲ ਕਰਾ ਦਾਂਗੇ। ਨਹੀਂ ਦਿੱਤਾ ਜੀ, ਮੈਨੂੰ ਕਹਿੰਦੇ ਸਾਨੂੰ ਵੱਧ ਮੰਗਦੇ ਆ, ਮੈਂ ਕਿਹਾ ਕੋਈ ਨਹੀਂ ਘੱਟ ਦੇ ਯਾਰ। ਭਲੇ 21,000 ਘੱਟ ਸੀਗਾ, ਮੈਂ ਤੁਹਾਡੇ ਮੁਤਾਬਕ ਘੱਟ ਸੀ, ਇਹਨਾਂ ਦੇ ਮੁਤਾਬਕ ਘੱਟ ਸੀ। ਇਹ ਪਹਿਲਾਂ ਬੰਦੇ ਕਿਉਂ ਸੀ, ਇਹ ਬਾਰੇ ਬੰਦੇ ਸੀਗੇ ਜੀ। ਅਸੀਂ ਨਹੀਂ ਜੀ ਗਏ, ਅਸੀਂ ਇਹਨਾਂ ਕੋਲ ਗੱਲ ਆਏ ਇਹਨਾਂ ਕੋਲ। ਆ ਦੇਖ ਝੂਠ ਨਹੀਂ ਬੋਲਣਾ, ਅਸਲ ਨਹੀਂ ਮੈਂ ਉਹਨਾਂ ਕੋਲ ਗਿਆ ਨਹੀਂ। ਮੈਂ ਕਹਿੰਦਾ ਮੇਰੀ ਜਾਨ ਨਿਕਲ ਜਵੇ, ਮੇਰਾ ਲਾਇਸੈਂਸ ਗਾਇਸ ਹੋਵੇ, ਮੈਨੂੰ ਪਰਵਾਹ ਨਹੀਂ ਇਸ ਗੱਲ ਦੀ, ਪਰ ਗੱਲ ਮੈਂ ਸੱਚ ਬੋਲੂੰਗਾ ਭੈਣ ਜੀ। ਨੰਬਰ ਤੁਸੀਂ ਕਿਸੇ ਕੋਲ ਨਹੀਂ ਕਹਿਣਾ? ਚਲੋ ਨਹੀਂ, ਲਾਇਸੈਂਸ ਤਾਂ ਤੁਹਾਡੇ ਕੋਲ ਪਹਿਲੇ ਹੀ ਨਹੀਂ ਹੈਗਾ। ਹਾਂਜੀ ਲਾਇਸੈਂਸ ਤਾਂ ਤੁਹਾਡੇ ਕੋਲ ਪਹਿਲੇ ਨਹੀਂ ਹੈਗਾ। ਨਹੀਂ ਜਦ ਤੁਸੀਂ ਲਾਇਸੈਂਸ, ਜਦ ਤੁਹਾਨੂੰ ਪਤਾ ਲੱਗ ਗਿਆ ਵੀ ਸ਼ਾਮਲਾੜ ਦੀ ਜ਼ਮੀਨ ਆ, ਤੁਸੀਂ ਪਟਵਾਰੀ ਸਾਹਿਬ ਨੂੰ ਰੋਕਤਾ, ਫਿਰ ਤੁਹਾਡਾ ਫਰਜ਼ ਬਣਦਾ ਸੀ ਇਹਨਾਂ ਦੇ ਪੈਸੇ ਮੋੜਨਾ। ਮੈਨੂੰ ਪਤਾ ਹੀ ਹੋਣਾ ਪੈਸੇ ਮੋੜਨਾ। ਹਾਂਜੀ ਹਾਂਜੀ ਮੈਨੂੰ ਪਤਾ ਲੱਗਾ। ਕਿੰਨੇ ਮਹੀਨੇ ਬਾਅਦ ਮੈਂ ਨਾ ਬਾਰ ਬਾਰ ਚੱਕਰ ਤੁਹਾਡੇ ਲੱਗ ਗਏ 42,000 ਰੁਪਏ, ਉਹ ਬਣ ਗਿਆ 21,000 ਰੁਪਏ ਤੁਸੀਂ ਉਹ ਦਿੱਤਾ ਹੋਇਆ। ਇਹਨਾਂ ਨੂੰ ਆਪ ਦੀ ਜਗ੍ਹਾ ਤੇ ਰੱਖ ਕੇ ਸੋਚੋ ਕੀ ਕਰ ਰਹੇ ਹੋ ਤੁਸੀਂ। ਕਾਰਵਾਈ ਹੋ ਤੁਹਾਡੇ ਤੇ।
चक्कर मैं पेपर दो जी फोन लाओ पेपर इत मंगाओ लाओ जी फोन पटवारी साहब ने कितने पैसे देने सी इचो मेनू पता नहीं जो मुंडो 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 नहीं नहीं कौन सी का ऊपर वो मुंडा बंदा सी कोई मतलब ओदे बचोले दे अगो भी बचोला सी हां जी मैं कानू बचोला जी मतलब मैं ते गल सच्ची बताई जाना ना फैक्ट्री काम कर रहा है बेचारा बच्चा एक केस और ਤੁਹਾਡਾ ਡਿਸਕਸ ਕਰ ਰਹੇ ਆ ਇਹ ਅਵਤਾਰ ਸਿੰਘ ਜੀ ਨੇ ਜੀ ਤੇ ਇਹਨਾਂ ਦੇ ਅਕਾਊਂਟ ਚ ਗੂਗਲ ਪੇ 10000 ਰੁਪਏ ਗਿਆ 5000 ਰੁਪਏ ਇਹਨਾਂ ਨੂੰ ਕੈਸ਼ ਗਿਆ ਇਹ ਇਹ ਵੀ ਇੰਤਕਾਲ ਦੀ ਪੇਮੈਂਟ ਹੈ ਔਰ ਰੀਸੈਂਟ ਇੰਤਕਾਲ ਦੀ ਪੇਮੈਂਟ ਹੈ ਜਿਹੜਾ ਕਿ ਆਪਣਾ ਡੱਬਾ ਦੇ ਵਿੱਚ ਦਸਤਿਤ ਤੁਹਾਡੇ ਦਫ਼ਤਰ ਦੇ ਕੋਲੇ ਇੱਕ ਪਟਵਾਰਖਾਨਾ ਹੈ 15000 ਰੁਪਏ ਇਹਨਾਂ ਨੇ ਲਿੱਤਾ ਹੈ ਇੰਤਕਾਲ ਚੜਾਉਣ ਦਾ ਇਹਨਾਂ ਨੂੰ ਮੈਂ ਪੁੱਛਿਆ ਜੀ ਇਹ ਅਕਾਊਂਟ ਦੇ ਤੁਹਾਡੇ ਪੈਸੇ ਆਏ ਨੇ ਇਹਦਾ ਸਪਸ਼ਟੀਕਰਨ ਦਿਓ ਮੈਨੂੰ ਇੰਤਕਾਲ ਚੜਾਉਣ ਦੇ ਕਿੰਨੇ ਪੈਸੇ ਹੈ ਜੀ ਹਾਂਜੀ ਇੰਤਕਾਲ ਚੜਾਉਣ ਦੇ ਕਿੰਨੇ ਪੈਸੇ ਹੈ ਜੀ ਨਹੀਂ ਜੀ ਮੈਨੂੰ ਕੋਈ ਪਤਾ ਇਹਦੇ ਬਾਰੇ 10000 ਤੁਸੀਂ ਕਹਾ ਆ ਜਿਹੜਾ 10000 ਰੁਪਏ ਲੈ ਹਾਂਜੀ ਹਾਂ ਲੈ ਇਹ ਕਾਦਾ ਜੀ ਹਾਂਜੀ ਇਹ ਕਾਦਾ ਜੀ ਕਾ ਦਿਖਾਇਓ ਜੀ ਨੇੜੇ ਕਰ ਇਹ ਤੁਹਾਡੇ ਅਕਾਊਂਟ 'ਚ ਆਇਆ ਜੀ ਗੂਗਲ ਪੇ ਆਇਆ ਇਹ ਪੈਸਾ ਕਾਹਦਾ ਆਇਆ ਜੀ ਮੇਰੇ ਦਿਮਾਗ ਤੋਂ ਪਰੇ ਹੋ ਗਿਆ ਮੈਨੂੰ ਜਿਹੜੀ ਚੀਜ਼ ਤੁਹਾਡੇ ਖਾਤੇ 'ਚ ਆ ਜਾਂਦੀ ਉਹ ਤੁਹਾਡੇ ਦਿਮਾਗ ਤੋਂ ਪਰੇ ਹੋਈ ਜਾਂਦੀ ਆ ਨਹੀਂ ਪੈਸੇ ਆਇਆ ਇਹ ਕਾਹਦਾ ਆਇਆ ਜੀ ਜਵਾਬ ਦੇ ਦਿਓ ਕਿਹਦੇ ਭੇਜਿਆ ਜੀ ਮੈਨੂੰ ਦੱਸਿਓ ਹਾਂ ਇਹ ਪੈਸੇ ਦੇ ਜੀ ਨਹੀਂ ਤੁਸੀਂ ਕਹਿੰਦੇ ਮੈਨੂੰ ਇੰਤਕਾਲ ਦੀ ਫੀਸ ਨਹੀਂ ਪਤਾ ਫਿਰ ਆ 5-5000 ਐਵੇਂ ਹੀ ਲੈ ਕੇ ਰੱਖੀ ਜਾਂਦੇ ਹੋ ਮੈਂ ਜੀ ਮੈਨੂੰ ਗੱਲ ਲੈ ਗਿਆ ਇਹ ਮੁੰਡਾ ਦੇ ਦਿਓ ਮੈਨੂੰ ਨਹੀਂ ਨਹੀਂ ਕਾਦ ਦਾਨ ਕਰਕੇ ਗਿਆ ਤੇ ਤੁਸੀਂ ਕਹਿੰਦੇ ਮੈਨੂੰ ਇੰਤਕਾਲ ਦੀ ਫੀਸ ਨਹੀਂ ਪਤਾ ਨਹੀਂ ਬਲੋ ਪਤਾ ਕੀ ਮੇਰੇ ਹੁਣ ਦਿਮਾਗ ਤੇ ਬੋਝ ਪੈ ਗਿਆ ਟੈਨਸ਼ਨ ਪੈ ਗਿਆ ਤੁਸੀਂ ਮਲੇ ਨਾ ਨਾ ਕਰੋ ਮੈਂ ਇਹ ਪਤਾ ਕੀ ਹੈ ਇਹਨਾਂ ਦਾ ਇੰਤਕਾਲ ਜਿਹੜਾ ਹੈਗਾ ਉਹ ਜਿਹੜਾ ਸੀਗਾ ਉਹ ਵੀ ਮੈਂ ਮਤਲਬ ਕਰਵਾਤਾ ਵਾ ਰੱਬ ਜਾਣੇ ਹੋ ਗਿਆ ਜਾਂ ਨਹੀਂ ਹੋ ਗਿਆ ਵਾਈਫ ਨਾਲ ਟੀਚ ਰੱਬ ਜਾਣੇ ਹੋ ਗਿਆ ਨਹੀਂ ਹੋ ਗਿਆ ਕਰਵਾਤਾ 10000 ਲੈ ਲਿਆ ਬੋਝ ਪੈ ਗਿਆ 15000 ਰੁਪਏ ਜੀ ਮੈਨੂੰ 15 5000 ਕਹਿ ਦਿੱਤਾ ਤੇ ਇੰਤਕਾਲ ਦੀ ਫੀਸ ਕਿੰਨੀ ਹੋ ਤੁਸੀਂ ਦੱਸ ਨਹੀਂ ਪਾਰੇ ਇੱਥੋਂ ਚੱਲ ਕੇ ਬਾਹਰ ਦੇਖੋ ਲੋਕ ਹਾਏ ਹਾਏ ਕਰਦੇ ਫਿਰਦੇ ਆ ਤੇ ਤੁਸੀਂ 10-10000 ਰੁਪਏ ਲੈ ਕੇ 15-15000 ਤੁਹਾਡੇ ਬੋਝ ਪੈ ਜਾਂਦਾ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੇ ਜਦੋਂ ਆਪਾਂ ਪੈਸੇ ਲੈਨੇ ਆ ਉਦੋਂ ਆਪਣਾ ਦਿਮਾਗ ਫਰੈਸ਼ ਹੁੰਦਾ ਜੀ ਮੈਂ ਕੁਝ ਪੁੱਛ ਰਹੀ ਹਾਂ ਅਵਤਾਰ ਸਿੰਘ ਜੀ ਜਦੋਂ ਆਪਾਂ 15000 ਲੈਨੇ ਆ ਉਦੋਂ ਆਪਣਾ ਦਿਮਾਗ ਫਰੈਸ਼ ਹੁੰਦਾ ਕਦੇ ਤੁਸੀਂ ਕਹਿੰਦੇ ਹੋ ਜਾਣਾ ਕਦੇ ਕਰਵਾਤਾ ਕਦੇ ਹੋ ਗਿਆ ਹਾਂਜੀ ਲਿਆ ਕੇ ਦੇਣਾ ਸੀਗਾ ਕਿੱਥੋਂ ਲਿਆ ਕੇ ਦੇਣਾ ਸੀ ਪਰਿਵਾਰ ਖਾਨੇ ਤੋਂ ਮਤਲਬ ਮੁੰਡੇ ਨੂੰ ਕਿਹਾ ਆ ਉਹੀ ਅਰਿੰਦਰ ਨੇ ਮੇਰੇ ਵਿੱਚ ਸਾਹਮਣੇ ਦੋਨਾਂ ਨੂੰ ਫੋਨ ਕਰੋ ਇਹਨਾਂ ਵਾਲਾ ਵੀ ਕਰੋ ਇਹਨਾਂ ਵਾਲਾ ਵੀ ਕਰੋ ਪਟਵਾਰੀ ਨੂੰ ਫੋਨ ਸੋ ਮੌਕੇ ਦੇ ਉੱਤੇ ਕਾਲ ਕੀਤੀ ਜਾ ਰਹੀ ਹੈ ਜਿਹੜੇ ਵਿੱਚ ਇਹਨਾਂ ਨੇ ਏਜੰਟ ਪਾਏ ਨੇ ਜਾਂ ਡੀਲਰ ਪਾਏ ਨੇ ਜਿਨ੍ਹਾਂ ਦੇ ਥਰੂ ਇਹ ਪਟਵਾਰ ਖਾਨੇ ਦੇ ਕੰਮ ਕਰਵਾਉਂਦੇ ਨੇ ਜਿਨ੍ਹਾਂ ਦੇ ਥਰੂ ਇਹ ਇੰਤਕਾਲ ਵਿਰਾਸਤਾਂ ਚੜਵਾਉਂਦੇ ਨੇ ਉੱਥੇ ਕਿੰਨੇ ਪੈਸੇ ਦਿੰਦੇ ਨੇ ਔਰ ਕਿੰਨੇ ਪੈਸੇ ਆਪ ਰੱਖਦੇ ਨੇ ਔਰ ਨਾਮ ਸਰਕਾਰ ਦਾ ਖਰਾਬ ਕਰਦੇ ਨੇ ਔਰ ਆਮ ਲੋਕਾਂ ਦੀ ਖੱਜਲ ਖਵਾਰੀ ਕਰਦੇ ਨੇ ਔਰ ਆਮ ਲੋਕਾਂ ਵਿੱਚ ਹਾਏ ਹਾਏ ਕਾਰ ਪਾਉਂਦੇ ਨੇ ਸਰਕਾਰ ਦੇ ਨਾਮ ਦੀ ਪਟਵਾਰੀਆਂ ਦੇ ਮੂਹਰੇ ਲੜਕੇ ਜਿਹੜੇ ਰੱਖੇ ਨੇ ਜੀ ਇਹ ਉਹਨਾਂ ਨੂੰ ਪੈਸੇ ਦਿੰਦੇ ਨੇ ਉਹਨਾਂ ਤੋਂ ਪੈਸੇ ਦੇ ਕੰਮ ਕਰਵਾਉਂਦੇ ਕਿੱਥੇ ਆ ਮੁੰਡੇ ਉਹ ਬੋਲੋ ਜੀ ਹਰਿੰਦਰ ਨੂੰ ਬੁਲਾਓ
ਕਿੰਨੇ ਏਜੰਟ ਤੁਹਾਡੇ ਪਟਵਾਰੀਆਂ ਤੱਕ ਪਹੁੰਚਣ ਲਈ ਰੱਖਿਆ ਮੈਨੂੰ ਲਿਖ ਕੇ ਦਿਓ ਲਿਖੋ ਜੀ ਬੋਲੋ ਕੀ ਲਿਖਣਾ ਮੈਂ ਕੀ ਬੋਲਣਾ ਤੁਸੀਂ ਜਿਨ੍ਹਾਂ ਜਿਨ੍ਹਾਂ ਨੂੰ ਜਿਹੜੇ ਤੁਹਾਡੇ ਏਜੰਟ ਅੱਗੇ ਰੱਖਿਆ ਉਹਨਾਂ ਦੇ ਨਾਮ ਤੇ ਫੋਨ ਨੰਬਰ ਲਿਖ ਕੇ ਦਿਓ ਕਿੰਨੇ ਕਿੰਨੇ ਪੈਸੇ ਤੁਸੀਂ ਲੈਣੇ ਹੋ ਮੈਨੂੰ ਲਿਖ ਕੇ ਦਿਓ ਨਹੀਂ 21000 ਤੇ ਆ 15000 ਕਾਹਦਾ ਆਇਆ ਜੀ ਤੁਹਾਡੇ ਹੱਥ ਖਾਤੇ 'ਚ ਜਿਹੜੇ ਤੁਸੀਂ ਲੈਂਦੇ ਨਹੀਂ ਤਾਂ ਦੱਸੋ ਜੀ ਜਵਾਬ ਦਿਓ 21000 ਤੇ 15000 ਕਾਹਦਾ ਲਿਆ ਜੀ ਤੁਸੀਂ ਤੁਸੀਂ ਪੈਸੇ ਲਏ ਆ ਨਾ ਹਾਂਜੀ ਹਾਂਜੀ ਲਏ ਆ ਮੈਂ ਦੇ ਦਿੱਤਾ ਜੀ ਵਾਪਸ ਦੇ ਲਿਆ ਜਾ ਪੈਨ ਲਿਆ ਆਲੋ ਪੈਨ ਲਓ ਦੇਖੋ ਕਿਤੇ ਕਿਤੇ ਲਏ ਆ ਲੈ ਦੇ ਪੈਨ ਉਹ ਬੰਦਾ ਵਿਚਾਰਾ ਫੈਕਟਰੀ 'ਚ ਜਾਂਦਾ ਉਹ ਦਿਹਾੜੀ ਛੱਡ ਕੇ ਆਉਂਦਾ ਉਹਦੀਆਂ ਇੰਨੀਆਂ ਦਿਹਾੜੀਆਂ ਛੱਡਦੀਆਂ ਤੇ ਉਹਦੀਆਂ ਦਿਹਾੜੀ ਤੇ ਕੋਈ ਮੁੱਲ ਨਹੀਂ ਮੈਂ ਦਿਹਾੜੀ ਦੇ ਦਿੰਦਾ ਉਹਦੀ ਦਿਹਾੜੀ ਔਰ ਖੱਜਲ ਖੁਆਰੀ ਦਾ ਕੋਈ ਮੁੱਲ ਨਹੀਂ ਅੱਜ ਮਸਲਾ ਦਾ ਪੈਦਾ ਹੋਇਆ ਮਤਲਬ ਆਪਾਂ ਚਾਹੁੰਦੇ ਆ ਵੀ ਮਸਲੇ ਪੈਦਾ ਹੋਣ ਫੇਰ ਆਪਾਂ ਕਰੀਏ ਤੇ ਸਰਕਾਰ ਕਾਹਦੇ ਲਈ ਬਣਾਈ ਆ ਇਮਾਨਦਾਰੀ ਲਈ ਬਣਾਈ ਹੈ ਨਾ ਤੇ ਫਿਰ ਕਿੱਦਾਂ ਹੋਊਗਾ ਇਹ ਇਮਾਨਦਾਰੀ ਵਰਤ ਰਹੇ ਆ ਜੀ ਪਰ ਹੁਣ ਗਾਂਹ ਕਰ ਦਿੰਨੇ ਹੈਗੇ ਇਹ ਇਮਾਨਦਾਰੀ ਹੈ ਜੀ ਨਹੀਂ ਨਹੀਂ ਇੱਥੇ ਲਿਖੋ ਜੀ ਹੁਣੇ ਲਿਖੋ ਦੱਸ ਜੋ ਤੁਸੀਂ ਲਿਆ ਜੋ ਕੀਤਾ ਇੱਥੇ ਲਿਖੋ ਆਪਣੇ ਜਿਹੜੇ ਜਿਹੜੇ ਏਜੰਟਾਂ ਨੂੰ ਤੋਂ ਤੁਸੀਂ ਕੰਮ ਕਰਵਾ ਰਹੇ ਉਹਨਾਂ ਦੇ ਨਾਮ ਮੋਬਾਈਲ ਨੰਬਰ ਲਿਖੋ ਜੀ ਕਿਤੋਂ ਕਿਤੋਂ ਤੁਸੀਂ ਇੰਤਕਾਲ ਕਰਵਾ ਰਹੇ ਹੋ ਕਿੰਨੇ ਕਿੰਨੇ ਪੈਸੇ ਦੇ ਰਹੇ ਹੋ ਕੌਣ ਕੌਣ ਇਹਦੇ ਵਿੱਚ ਇਨਵੋਲਵ ਆ ਤੁਸੀਂ ਆਪਣੇ ਹੱਥ ਨਾਲ ਲਿਖ ਕੇ ਦਿਓ ਉਹਨਾਂ ਦੇ ਕੰਟੈਕਟ ਨੰਬਰ ਦਿਓ ਤਾਂ ਕਿ ਅਸੀਂ ਬੁਲਾਈਏ ਬੁਲਾ ਕੇ ਕਾਰਵਾਈ ਕਰਵਾਈਏ ਲਿਖੋ ਜੀ ਤੁਸੀਂ ਲਿਖੋ ਜਿਹੜਾ ਜਿਹੜਾ ਤੁਸੀਂ ਕੋਰਟ ਕੰਪਲੈਕਸ ਦੇ ਬਾਹਰ ਬੈਠੇ ਹੋ ਤੁਹਾਨੂੰ ਪਤਾ ਨਹੀਂ ਤੁਸੀਂ ਲਿਖਣਾ ਕੀ ਆ ਇਹਦੇ 'ਚ ਤੁਸੀਂ ਆਪਣੇ ਵੱਲੋਂ ਤਸਦੀਕ ਕਰਨੀ ਆ ਆ ਖਾਲੀ ਪੇਪਰ ਤੇ ਹਰਿੰਦਰ ਸਿੰਘ ਫੋਨ ਨੰਬਰ ਕੱਲ ਨੂੰ ਕਹੋਗੇ ਮੈਨੂੰ ਤਾਂ ਪਤਾ ਹੀ ਨਹੀਂ ਕਿਹਨੇ ਲਿਖਤਾ ਜੀ ਇਹ ਤੁਸੀਂ ਤਸਦੀਕ ਕਰਤਾ ਲਿਖ ਕੇ ਦਿਓ ਕੱਲ ਨੂੰ ਤਾਂ ਤੁਸੀਂ ਮੁੱਕਰ ਜਾਣਾ ਤੁਸੀਂ ਤਾਂ ਹੁਣ ਕਹੀ ਜਾਂਦੇ ਹੋ ਮੈਨੂੰ ਪਤਾ ਹੀ ਨਹੀਂ ਮੇਰੇ ਦਿਮਾਗ 'ਤੇ ਬੋਝ ਪੈ ਗਿਆ ਤੁਸੀਂ ਲਿਖੋ ਵੀ ਮੈਂ ਤਸਦੀਕ ਕਰਦਾ ਆਰਾਮ ਨਾਲ ਲਿਖਣਾ ਉਹ ਵੀ ਨਹੀਂ ਲਿਖਣਾ ਆਰਾਮ ਨਾਲ ਕਰੋ ਜੀ ਆਰਾਮ ਤੁਹਾਡਾ ਰੋਜ਼ ਦਾ ਕੰਮ ਹੈ ਤੁਸੀਂ ਤਰੀਕੇ ਨਾਲ ਲਿਖੋ ਕਿ ਮੈਂ ਜਿਹੜੇ ਸਰਕਾਰੀ ਅਧਾਇਰੇ ਦੇ ਕੰਮ ਨੇ ਜਿਵੇਂ ਕਿ ਰਜਿਸਟਰੀ ਕਰਾਉਣਾ ਜਿਵੇਂ ਕਿ ਫਰਦ ਕਢਵਾਉਣਾ ਜਿਵੇਂ ਕਿ ਇੰਤਕਾਲ ਚੜ੍ਹਾਉਣਾ ਜਾਂ ਵਿਰਾਸਤ ਚੜ੍ਹਾਉਣਾ ਉਹ ਸਾਰੇ ਕੰਮ ਜਿਵੇਂ ਕਿ ਤੁਸੀਂ ਕਹਿੰਦੇ ਕੋਲ ਕਰਵਾ ਰਹੇ ਹੋ ਉਹਨਾਂ ਦੇ ਨਾਮ ਮੋਬਾਈਲ ਨੰਬਰ ਕੰਮਾਂ ਦੇ ਇੱਥੇ ਨਾਮ ਲਿਖੋ ਏਜੰਟਾਂ ਦੇ ਨਾਮ ਲਿਖੋ ਫੋਨ ਨੰਬਰ ਲਿਖੋ ਕਿੰਨੇ ਪੈਸੇ ਲੈਂਦੇ ਹੋ ਉਹ ਲਿਖੋ ਪਾਰਟੀ ਕੋਲੋਂ ਕਿੰਨੇ ਪੈਸੇ ਲੈਂਦੇ ਹੋ ਏਜੰਟ ਨੂੰ ਕਿੰਨੇ ਦਿੰਦੇ ਹੋ ਸਰਕਾਰੀ ਫੀਸ ਤੁਹਾਨੂੰ ਪਤਾ ਨਹੀਂ ਕਿੰਨੀ ਆ ਤੁਸੀਂ ਬੈਠੇ ਹੋਏ ਹੋ ਤਹਿਸੀਲ ਦੇ ਬਾਹਰ ਟੇਬਲ ਲਾ ਕੇ ਲਾਇਸੈਂਸ ਹੋਲਡਰ ਹੋ ਮੈਡਮ ਇੱਕ ਮੈਡਮ ਨੇ ਡਾਂਪੇ ਸੀ ਜੀ ਉਹ ਮੇਰੀ ਵਾਈਫ ਨੇ ਟੀਚਰ ਨੇ ਜੀ ਉਹਨਾਂ ਦੇ ਹਸਬੈਂਡ ਉਹਨੂੰ ਛੱਡ ਕੇ ਚਲੇ ਗਏ ਉਹਨਾਂ ਦੀ ਬੇਟੀ ਨੇ ਨੋਨ ਮੈਡੀਕਲ ਦੇ 96% ਨੰਬਰ ਆਏ ਜੀ ਆਈਲੈਟਸ ਤੋਂ 7.5 ਬੈਂਡ ਆਇਆ ਜੀ ਉਹਨੇ ਇਹਨੇ ਕਿਹਾ ਵੀ ਸਾਨੂੰ ਇੰਤਕਾਲ ਚੜ੍ਹਾ ਕੇ ਦੇ ਦਿਓ ਅਸੀਂ ਨਾ ਲੋਨ ਕਰਾ ਕੇ ਜੀ ਮੈਂ ਆਪਣੀ ਬੇਟੀ ਨੂੰ ਬਾਹਰ ਭੇਜਣਾ ਚਾਹੁੰਦੀ ਹਾਂ ਮੈਂ ਇਹਨਾਂ ਕੋਲ ਆ ਗਿਆ ਜੀ ਇਹਨਾਂ ਨੇ 15000 ਰੁਪਏ ਮੰਗਿਆ ਜੀ ਜਦਕਿ 5000 ਰੁਪਏ ਮੈਂ ਹੱਥ ਉਧਾਰ ਦਿੱਤਾ ਵੀ ਮੈਡਮ ਕਹਿੰਦੀ ਅਗਲੀ ਤਨਖਾਹ ਦਿੱਤੇ ਨੂੰ ਦੇ ਦਾਂਗੇ ਮੈਂ ਇਹਨਾਂ ਨੂੰ ਗੂਗਲ ਪੇ ਕੀਤਾ 5000 ਰੁਪਏ ਇਹਨਾਂ ਨੂੰ ਕੈਸ਼ ਦੇ ਕੇ ਗਿਆ ਜੀ ਕੱਲ੍ਹ ਮੇਰੀ ਸਿਸਟਰ US ਤੋਂ 7 ਸਾਲ ਬਾਅਦ ਆਇਆ ਜੀ ਮੇਰੀ ਸਿਸਟਰ ਬਾਹਰ ਚਲੇ ਗਏ ਮੇਰੇ GI ਘਰੇ ਉਹ ਮੈਡਮ ਮੇਰੇ ਘਰੇ ਉਹ ਬੋਲ ਕੇ ਗਏ ਕੱਲ੍ਹ ਦੀ ਮੈਂ ਰੋਟੀ ਨਹੀਂ ਖਾਧੀ ਮੇਰੀ ਅੱਖਾਂ ਚੰਝੂ ਅਗਲੇ 7 ਸਾਲ ਬਾਅਦ ਇਹ ਸੋਚਣਗੇ ਮੇਰਾ ਸਾਲ ਵੀ ਇਹ ਮੈਂ ਇੱਕ 5 ਤੱਕ ਨਹੀਂ ਲਈ ਜੀ ਦੱਸੋ ਉਹ ਆ ਕਰਕੇ ਤੁਹਾਡੇ ਕੋਲ ਆਏ ਜੀ ਫਿਰ ਇਹਨਾਂ ਦੇ ਥਰੂ ਆਏ ਤਾਂ ਮੈਂ ਇੱਕ 5 ਤੱਕ ਨਹੀਂ ਲਈ ਜੀ ਅਗਲਾ ਮੇਰੇ 7 ਸਾਲ ਬਾਅਦ ਮੇਰੇ GI ਬਾਹਰੋਂ ਆਏ ਵੀ 15000 ਰੁਪਏ ਦਿੱਤਾ ਆ ਆਪਣੇ ਆਪਣੇ ਆਵਾਜ਼ ਨਾ ਪੂਰਾ ਇੱਥੋਂ ਦੀ ਪੜ੍ਹ ਕੇ ਸੁਣਾ ਦਿਓ ਜੀ ਤਸਦੀਕ ਕਰ ਲਾਂਗੇ ਮੈਂ ਅਵਤਾਰ ਸਿੰਘ ਮੋਬਾਈਲ ਨੰਬਰ 9176474981 ਸੰਗਵਾਲ ਜ਼ਿਲ੍ਹਾ ਲੁਧਿਆਣਾ ਹੈ ਲਾਇਸੈਂਸ ਨੰਬਰ 95/164 ਲੁਧਿਆਣਾ ਤਸਦੀਕ ਕਰ ਦਾਂਗੇ ਮੈਂ ਸਰਕਾਰੀ ਕੰਮਾਂ ਕਾਰਾਂ ਵਿੱਚ ਜੇਸੀ ਬੈਨਾਮੀ ਵਸੀਕਾ ਕਰਾਉਣ ਦਾ ਕੰਮ ਕਰਦਾ ਹਾਂ ਫੀਸਾਂ ਲੈ ਕੇ ਕੰਮ ਕਰਦਾ ਹਾਂ ਇੰਤਕਾਲ ਕਰਾਉਣ ਲਈ ਸਰਕਾਰੀ ਫੀਸ ਲੈ ਕੇ ਕੰਮਕਾਰ ਕਰਵਾ ਦਿੰਦਾ ਹਾਂ ਇੰਤਕਾਲ ਕਰਾਉਣ ਲਈ ਮੈਂ 21500 ਰੁਪਇਆ ਸੁਖਵਿੰਦਰ ਸਿੰਘ ਪੁੱਤਰ ਨਿਰਮਲ ਸਿੰਘ ਅਤੇ 15000 ਰੁਪਇਆ ਵਿਰਾਸਤ ਇੰਤਕਾਲ ਕਰਾਉਣ ਲਈ ਜਸਵੀਰ ਕੌਰ ਪਾਸੋਂ
ਲੈ ਸਨ ਇੰਤਕਾਲ ਨਾ ਹੋਣ ਕਰ ਮੈਂ ਵਾਪਸ ਕਰਨ ਦਾ ਕੋਰਟ ਦੱਸੋ ਹਾਂਜੀ ਅੱਗੇ ਕਿਹਨੂੰ ਦੇਣੇ ਸੀ ਹਾਂਜੀ ਕਿੰਨੇ ਪੈਸੇ ਤੁਹਾਡੇ ਕੋਲੋਂ ਲੈਂਦਾ ਪੂਰਾ ਮੈਂਸ਼ਨ ਨਹੀਂ ਕੀਤਾ ਤੁਸੀਂ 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 ਦੱਸੀ ਕਿ ਤੁਹਾਡੀ ਕਿਸਨਾ ਇਹ ਤਾਂ ਤੁਸੀਂ ਲਿਖਣਾ ਵਾ ਜਿੰਨਾ ਜਿੰਨਾ ਤੁਸੀਂ ਨਾਂ ਲੈ ਰਹੇ ਸੀਗੇ ਹੁਣੇ ਇਹਨਾਂ ਨੂੰ ਪੈਸੇ ਦੇਣਾ ਕੰਮ ਕਰਾਣਾ ਫੋਨ ਨੰਬਰ ਉਹਨਾਂ ਦੇ ਜਿੰਦਰ ਸਿੰਘ ਤੁਹਾਡੇ ਘਰ ਤੁਹਾਡਾ ਲਾਇਸੈਂਸ ਕਿੱਥੇ ਪਿਆ ਜੀ ਤੁਹਾਡਾ ਲਾਇਸੈਂਸ ਕਿੱਥੇ ਪਿਆ ਜੀ ਹਾਂਜੀ ਨਵੀਂ ਕਚਹਿਰੀ ਚ ਕਿਹਦੇ ਕੋਲੇ ਆ ਜੀ ਕਿਹਦੇ ਕੋਲੇ ਆ ਜੀ ਡੀਸੀ ਆਫਿਸ ਕਿਹਨੂੰ ਦਿੱਤਾ ਜੀ ਐਚਆਰਸੀ ਨੂੰ ਜੀ ਐਚਆਰਸੀ ਨੂੰ ਫੋਨ ਲਾ ਕੇ ਉਹਦੀ ਫੋਟੋ ਕਾਪੀ ਹੁਣੇ WhatsApp ਤੇ ਮੰਗਾ ਕੇ ਸਾਨੂੰ ਦਿਖਾਓ ਅਸੀਂ ਟੈਲੀ ਕਰਨਾ ਕੀ ਤੁਸੀਂ ਆ ਸਹੀ ਲਿਖਿਆ ਕਰਾਓ ਜੀ ਸਾਨੂੰ ਫੇਰ ਫੋਟੋ ਕਾਪੀ ਦੇ ਮੈਂ ਕੀ ਕਰਾਉ ਮੈਂ ਆਪਣੇ ਪਿਤਾ ਨਹੀਂ ਤੁਹਾਡੇ ਇੱਕ ਮਿੰਟ ਮੈਨੂੰ ਘਰੇ ਨਹੀਂ ਆਪਾਂ ਲੋਕਾਂ ਦੀ ਕਚਹਿਰੀ ਚ ਖੜੇ ਆ ਲੋਕਾਂ ਚ ਖੜੇ ਆ ਮੇਰੇ ਘਰ ਕੀ ਕਰਨ ਆਉਣਾ ਜੀ ਮੈਂ ਤਾਂ ਖੁਦ ਤੁਹਾਨੂੰ ਮਿਲਣਾ ਹੀ ਆ ਅਵਤਾਰ ਸਿੰਘ ਸਾਨੂੰ ਵੀ ਲਿਖੋ ਜੀ ਆਪਣਾ ਕੌਣ ਅਵਤਾਰ ਸਿੰਘ ਤਾਂ ਹੋਰ ਵੀ ਬਥੇਰੇ ਹੋਣਗੇ ਸਰਕਾਰ ਹੁਣ ਨਹੀਂ ਭਰੂਗੀ ਲੇਕਿਨ ਲੋਕ ਅਵੇਅਰ ਹੋ ਗਏ ਆ ਹੁਣ ਜਿਵੇਂ ਭਾਈ ਸਾਹਿਬ ਅਵੇਅਰ ਹੋ ਗਿਆ ਇਹਨਾਂ ਨੇ ਤੁਹਾਡੇ ਤੱਕ ਪਹੁੰਚ ਕੀਤੀ ਤਾਂ ਇਹ ਕਿੰਨੇ ਲੋਕਾਂ ਦਾ ਇਹਨਾਂ ਨੇ ਫਾਇਦਾ ਕਰਤਾ ਇਹ ਧੰਨਵਾਦ ਕਰਦੇ ਆ ਭਾਈ ਸਾਹਿਬ ਦਾ ਜਿਨ੍ਹਾਂ ਨੇ ਤੁਹਾਡੇ ਨਾਲ ਪਹੁੰਚ ਕੀਤੀ ਆਪਾਂ ਇੱਥੇ ਤੱਕ ਪਹੁੰਚੇ ਤੇ ਇਹ ਅਗਲੇ ਕਿੰਨੇ ਲੋਕਾਂ ਦਾ ਇਹਦੇ ਨਾਲ ਫਾਇਦਾ ਹੋ ਗਿਆ ਇਹ ਜਿਹੜੀ ਪਹਿਲੀ ਲੁੱਟ ਸੁੱਟ ਸੀਗੀ ਉਹ ਹੁਣ ਖਤਮ ਹੋਊਗੀ ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਨ੍ਹਾਂ ਦੀ ਟੋਲਰੈਂਸ ਜ਼ੀਰੋ ਆ ਤੇ ਇਹ ਚੀਜ਼ਾਂ ਤਾਂ ਆਪਾਂ ਬਰਦਾਸ਼ਤ ਹੀ ਨਹੀਂ ਕਰਨੀਆਂ ਲੋਕਾਂ ਨੇ ਐਡਾ ਵੱਡਾ ਮੈਂਡੇਟ ਦੇ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ ਉਹ ਇਸ ਲਈ ਬਣਾਈ ਆ ਲੋਕ ਬਦਲਾਅ ਚਾਹੁੰਦੇ ਸੀਗੇ ਇਹਨਾਂ ਚੀਜ਼ਾਂ ਤੋਂ ਦੁਖੀ ਹੋਏ ਹੋਏ ਸੀਗੇ ਤੇ ਇਹਨਾਂ ਦੇ ਉੱਤੇ ਕਾਰਵਾਈ ਹੋਏਗੀ ਜੀ ਜੋ ਆਪਣੇ ਆਪ ਨੂੰ ਵਸੀਕਾ ਕਹਿ ਕੇ ਆਮ ਤੇ ਗਰੀਬ ਲੋਕਾਂ ਨੂੰ ਠੱਗਦੇ ਨੇ ਔਰ ਉਹਨਾਂ ਤੋਂ ਪੈਸਾ ਲੈਂਦੇ ਨੇ ਔਰ ਜਿਹੜੇ ਲੋਕ ਡਾਇਰੈਕਟ ਜਾਂਦੇ ਨੇ ਉੱਥੇ ਵੀ ਉਹਨਾਂ ਨੂੰ ਠੱਗਿਆ ਜਾਂਦਾ ਤੇ ਉਸ ਤੋਂ ਬਚਣ ਵਾਸਤੇ ਫਿਰ ਇੱਥੇ ਆਉਂਦੇ ਇੱਥੇ ਵੀ ਠੱਗਿਆ ਜਾਂਦਾ ਤੁਸੀਂ ਮੇਰੇ ਕੋਲ ਹੁਣੇ ਦੋ ਨਾਮ ਲਏ ਆ ਤੁਸੀਂ ਕੱਲਾ ਹਰਿੰਦਰ ਸਿੰਘ ਲਿਖਿਆ ਤੇ ਇਹਦੇ ਤੇ ਇਹ ਕਿਹਨੇ ਲਿਖਿਆ ਜੀ ਇਹ ਇਹਦੇ ਤੇ ਸਾਈਨ ਕੌਣ ਕਰੂਗਾ ਜੀ ਤੁਸੀਂ ਪੜ ਲੱਗੇ ਜੀ ਮੈਂ ਆਪ ਕੋਲ ਦੇਣਾ ਨਾਲੇ ਸਟੈਂਪ ਤੁਹਾਡੀ ਵਸੀਕਾ ਦੀ ਰਿਨਿਊ ਕਰਾਉਣ ਵਾਸਤੇ ਕੋਈ ਰਸੀਦ ਦਿੱਤੀ ਸੀ ਹਾਂਜੀ ਸਰ ਆ ਤੁਹਾਨੂੰ ਇਹ ਨਹੀਂ ਪਤਾ ਮੇਰੇ ਅਫਸਰ ਦਾ ਨੰਬਰ ਕੀ ਹੈ ਨਾ ਰੱਖਿਆ ਨਹੀਂ ਕੋਈ ਰਸੀਦ ਦਿੱਤੀ ਤੁਹਾਨੂੰ ਉਹ ਮੈਂ ਦਿੱਤਾ ਹੈ ਜੀ ਨਹੀਂ ਰਸੀਦ ਤੁਹਾਨੂੰ ਕੋਈ ਦਿੱਤੀ ਉਹਦੇ ਰਿਨਿਊ ਹੋ ਗਿਆ ਨਹੀਂ ਸਰਕਾਰੀ ਫੀਸ ਕੋਈ ਨਹੀਂ ਹੁੰਦੀ ਸਰਕਾਰ ਦੀ ਫ੍ਰੀ ਸੇਵਾ ਜੀ ਇਹਨੂੰ ਰਿਨਿਊ ਕਰਨ ਦੀ ਰਿਨਿਊ ਕਰਾਉਣ ਵਾਸਤੇ ਅਪਲਾਈ ਕੀਤਾ ਹੈ ਜੀ ਮੈਂ ਦਿੱਤਾ ਹੈ ਸਾਰਾ ਕੁਝ ਫੀਸ ਦਿੱਤੀ ਹੈ ਇਹਦੀ ਜਿਹੜਾ ਤੁਸੀਂ ਹਾਂ ਸਿਮਰ ਨਾ ਉਹ ਜਿਸ ਤੋਂ ਮੇਰਾ ਵਸੀਕਾ ਨਵੀਂ ਸੀ ਲਾਇਸੈਂਸ ਦੀ ਮਤਲਬ ਦੇ ਕੇ ਆਇਆ ਸੀਗਾ ਉੱਥੇ ਐਪਲੀਕੇਸ਼ਨ ਹਾਂ ਵਸੀਕਾ ਨਵੀਂ ਲਾਇਸੈਂਸ ਦੀ ਸੁਖਪਾਲ ਸਿੰਘ ਐਚ ਆਰ ਸੀ ਦੇ ਕੇ ਆਇਆ ਸੀਗਾ ਉਹਦੀ ਨਕਲ ਰਸੀਦ ਹੈਗੀ ਆ ਤੇਰੇ ਕੋਲ ਲੈ ਕੇ ਦੇ ਯਾਰ ਮੈਨੂੰ ਹੈ ਅੱਛਾ ਮੈਂ ਯਾਰ ਇੱਥੇ ਦੇਣੀ ਸੀਗੀ ਭੈਣ ਜੀ ਨੂੰ ਉਹ ਆਏ ਨੇ ਹਰਜਿੰਦਰ ਕੌਰ ਛੀਨਾ ਜੀ ਐਮ ਐਲ ਏ ਸਾਹਿਬ ਉਹਨਾਂ ਦੇਣੀ ਸੀ ਚਲੋ ਕੋਈ ਨਾ ਓਕੇ ਲੈ ਕੇ ਆ ਜੀ ਲਿਆ ਕੇ ਮੈਨੂੰ ਤੁਰੰਤ ਭੇਜੀ ਓਕੇ ਓਕੇ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਹੁਣ ਆਪਾਂ ਕੀ ਕਰਨਾ ਮੈਨੂੰ ਜੋ ਹੁਕਮ ਹੋਗਾ ਮੋਕਰ
ਮੰਗਵਾ ਸਕਦੇ ਹਾਂ ਮੈਂ ਪੈਸੇ ਤਿਆਰ ਕਰ ਦਿੰਦਾ ਅੱਗੇ ਅੱਗੇ ਤੋਂ ਮੈਂ ਨਹੀਂ ਕਰਦਾ ਜੀ ਹਾਂ ਮੈਂ ਦਿਲੋਂ ਮੇਰਾ ਬੁਰੀ ਭਾਵਨਾ ਨਹੀਂ ਸੀਗੀ ਕੰਮ ਇਹਨਾਂ ਦੇ ਮਤਲਬ ਯਕੀਨ ਮੰਨਿਓ ਜਦੋਂ ਮੈਂ ਹੁਣ ਵਰਪਸ ਕੇ ਮੇਰੇ ਦਿਮਾਗ 'ਤੇ ਟੈਨਸ਼ਨ ਪੈ ਗਈ ਮੈਂ ਅਟੈਕ ਦਾ ਮਰੀਜ਼ਾਂ ਪਰ ਗੱਲ ਹੈ ਕਿ ਇਹ ਜੇ ਤੁਸੀਂ ਮੇਰੀ ਸੱਚਾਈ ਸੁਣ ਲਓ ਮੈਂ ਤੁਹਾਨੂੰ ਥੋੜ੍ਹਾ ਠੀਕ ਹੋ ਕੇ ਦਵਾਈ ਦਵਾਈ ਲਾਉਣ ਦੇ ਮੈਨੂੰ ਮੈਂ ਠੀਕ ਹੋ ਕੇ ਹੁਣ ਮੈਂ ਬੋਲਣ ਦੇ ਕਾਬਲ ਨਹੀਂ ਹੈਗਾ ਮੈਂ ਆ ਕੇ ਪੱਕ ਪੇਸ਼ ਕਰੂੰਗਾ ਸੱਚਾਈ ਤੁਹਾਨੂੰ ਮੈਂ ਦੱਸੂੰਗਾ ਕਿਉਂ ਗੱਲ ਹੈਗੀ ਇਹ ਮੈਂ ਇਹਨਾਂ ਦਾ ਕੋਈ ਬੁਰਾ ਨਹੀਂ ਕੀਤਾ ਹੈਗਾ ਠੀਕ ਹੈ ਨਾ ਮੈਂ ਉਹਨਾਂ ਦਾ ਕੰਮ ਜਾਣ ਕੇ ਰੋਕਿਆ ਕਿਉਂਕਿ ਕੰਮ ਸਹੀ ਨਹੀਂ ਸੀ ਉਹ ਮੈਂ ਪੈਸੇ ਵਾਪਸ ਨਹੀਂ ਤੇਰਾ ਕੰਮ ਫੜਿਆ ਸੀ ਪੈਸੇ ਫੜੇ ਸੀ ਉਦੋਂ ਸਹੀ ਔਰ ਗਲਤ ਦਾ ਪਤਾ ਨਹੀਂ ਸੀ ਚੌਂਤਰ ਦਾ ਕੰਮ ਸੀਗਾ ਮੈਂ ਪਿੱਛੋਂ ਦਾ ਰਿਕਾਰਡ ਚੱਕਿਆ ਇਹਨਾਂ ਨੇ ਤਾਂ ਤੁਹਾਨੂੰ ਝੂਠ ਬੋਲ ਕੇ ਤਾਂ ਨਹੀਂ ਫੜਾਇਆ ਕੰਮ ਇਹਨਾਂ ਨੇ ਜੋ ਇਹਨਾਂ ਕੋਲੇ ਡਾਕੂਮੈਂਟ ਸੀ ਇੰਤਕਾਲ ਉੱਥੇ ਵਿੱਚ ਬੋਲਦਾ ਸੀਗਾ ਮੈਂ ਕਿਵੇਂ ਕਰਾਂ ਦਾ ਮਿਹਨਤ ਕਰਾਂ ਇਹਨਾਂ ਨੁਕਸਾਨ ਹੁੰਦਾ ਇਹਨਾਂ ਦਾ ਮੈਂ ਨਹੀਂ ਰੱਖਦਾ ਮੈਂ ਜੇ ਕਰਾ ਕੇ ਦੇਣ ਦਾ ਮੈਂ ਵੀ ਬਾਬਾ ਕੱਢ ਲੈਂਦਾ ਇਹਨਾਂ ਦਾ ਕੰਮ ਨਾ ਹੁੰਦਾ ਪੇਪਰ ਫੜਨ ਦੇ ਨਾਲ ਹੀ ਆਪਾਂ 21,000 ਰੁਪਈਆ ਫੜ ਲੈਂਦੇ ਹਾਂ ਅਤੇ 15,000 ਵਾਲੇ ਦਾ ਕੀ ਹੈ ਉਹਦਾ ਇੰਤਕਾਲ ਉਹ ਹੁਣ ਉਹਦੀ ਵੀ ਸੁਣ ਲਓ ਥੋੜ੍ਹਾ ਪਿਛਕਾਰ ਹਜ਼ਾਰ ਕੋਈ ਗੱਲ ਮੈਂ ਕਰ ਦਿੰਦਾ ਉਹਦੀ ਸੁਣ ਲਓ ਹਸਬੈਂਡ ਗੁੰਮਸ਼ੁਦਾ ਨੇਗੇ ਉਹ ਮੇਰੇ ਖਿਆਲ 11-12 ਖਰੀ 15 ਸਾਲ ਹੋ ਗਏ ਉਹਨੂੰ ਗੁੰਮ ਹੋਏ ਨੂੰ ਉਹ ਅਚਾਨਕ ਮੇਰੇ ਕੋਲ ਆ ਗਏ ਮੈਂ ਕਿਹਾ ਤੁਹਾਡੇ ਕੋਲ DDR ਹੈਗੀ ਆ ਜੀ ਹਾਂ ਹੈਗੀ ਆ ਅਤੇ DDR ਹੋਣ ਦੇ ਨਾਤੇ ਮੈਂ ਜੀ ਉਹ ਪਟਵਾਰੀ ਨਾਲ ਗੱਲ ਕਰ ਲਈ ਮੈਂ ਜਦ ਕੰਮ ਕਰਦੇ ਹੋਏ ਵੀ ਇਹ ਗਰੀਬ ਕੁੜੀ ਆ ਕਹਿੰਦੇ ਜੀ ਮੈਂ ਬਹੁਤ ਗਰੀਬ ਹਾਂ ਮੈਂ ਕਿਹਾ ਠੀਕ ਆ ਮੈਂ ਜਾ ਜਿੰਨੇ ਮਤਲਬ ਤੂੰ ਦੇਣਾ ਮੈਂ ਉਨੇ ਕੀ ਮਤਲਬ ਦੂੰਗਾ ਠੀਕ ਹੈ ਨਾ ਮੈਂ ਮਤਲਬ ਇਹਦੇ ਕੋਲ ਕੁੜੀ ਕੋਲ ਪੈਸੇ ਮੈਂ ਲੈਣੇ ਹੈਗੇ ਤੂੰ ਮਤਲਬ ਕਰ ਦੇ ਕੰਮ ਯਾਰ ਵਿਚਾਰੀ ਫਸੀ ਹੋਈ ਆ ਬਈ ਤੂੰ ਕਰ ਦੇ ਕੰਮ ਇਹਦਾ ਉਸ ਤੋਂ ਬਾਅਦ ਵਿੱਚ ਮੈਨੂੰ ਭਰੋਸੇਯੋਗ ਸੂਤਰਾ ਪਤਾ ਵੀ ਬੰਦਾ ਜਿਉਂਦਾ ਹੀ ਆ ਬੰਦਾ ਕਹਿੰਦਾ ਜਿਉਂਦਾ ਹੀ ਆ ਮੈਂ ਕਿਹਾ ਯਾਰ ਹਾਲੇ ਟਾਇਰ ਤਾਂ ਰੁਕ ਜਾ ਫਿਰ 15,000 ਰੁਪਏ ਪਟਵਾਰੀ ਨੇ ਨਹੀਂ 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 ਸਰ ਮੈਂ ਬਹਿ ਦਿੱਤੀ ਆ ਉਹਨੂੰ ਉਹ ਮੈਂ ਦੇਖ ਲੈ ਉਹ ਮੈਂ ਲੈ ਲੂੰਗਾ ਮੈਨੂੰ ਤੂੰ ਦੇ ਦੂੰਗਾ ਮੈਨੂੰ ਪਟਵਾਰੀ ਹਾਂਜੀ ਹਰਿੰਦਰ ਠੀਕ ਹੈ ਨਾ ਨਾ ਪਟਵਾਰੀ ਆ ਤੇ ਨਾ ਉਹ ਕੋਈ ਆਥੋਰਾਈਜ਼ ਆ ਜਿਹਨੂੰ ਤੁਸੀਂ ਤੇ ਤੁਸੀਂ ਹੁਣੇ ਕਹਿ ਰਹੇ ਹੋ ਪਟਵਾਰੀ ਨੇ ਡਾਇਰੈਕਟ ਗੱਲ ਕੀਤੀ ਨਹੀਂ ਯਾਰ ਡਾਇਰੈਕਟ ਨਹੀਂ ਕੀਤੀ ਸੀ ਮੈਂ ਗੱਲ ਸੁਣ ਲਓ ਮੈਂ ਤਾਂ ਕਦੇ ਜਾਂਦੇ ਨਹੀਂ ਹੈਗਾ ਤੁਸੀਂ ਹੁਣੇ ਹੁਣੇ ਕੈਮਰੇ ਦੇ ਸਾਹਮਣੇ ਇਹ ਗੱਲ ਕਹੀ ਹੈ ਵੀ ਮੈਂ ਪਟਵਾਰੀ ਨੂੰ ਫੋਨ ਮਿਲਾਇਆ ਤਰਸ ਦੇ ਆਧਾਰ ਤੇ ਆਪਾਂ ਗਲਤ ਕੰਮ ਕਰ ਦਿੰਨੇ ਆ ਨਾ ਵੀ ਤੂੰ ਕਰਦੇ ਇਹ ਮੇਰਾ ਤਰਸ ਵਾ ਮਤਲਬ ਮੈਂ ਕਿਹਾ ਚਲ ਕੋਈ ਗੱਲ ਨਹੀਂ ਮੈਨੂੰ ਗੱਲ ਕੀ ਹੈ ਕੁਝ ਵੀ ਪਰ ਬਾਅਦ ਵਿੱਚ ਮੈਨੂੰ ਪਤਾ ਲੱਗਿਆ ਇਹ ਲੈ ਕੇ ਨਹੀਂ ਆਇਆ ਕੰਮ ਕੋਲੇ ਆਵੇ ਕਵੇ ਵੀ ਲਾਲ ਕਿਲਾ ਮੇਰੇ ਨਾਂ ਕਰਦੇ ਤਾਂ ਤੁਸੀਂ ਕਰਵਾ ਦੋਗੇ ਇਹ ਤਾਂ ਮਤਲਬ ਬਿਲਕੁਲ ਨਹੀਂ ਪਰ ਜਦੋਂ ਮੈਨੂੰ ਪਤਾ ਲੱਗੂਗਾ ਫਿਰ ਕਰ ਲਓ ਪਟਵਾਰੀ ਨਾਲ ਗੱਲ ਜਦੋਂ ਮੈਨੂੰ ਪਤਾ ਲੱਗੂ ਫਿਰ ਨਹੀਂ ਮੈਂ ਕਰੂੰਗਾ ਪਰ ਇਹ ਮੈਂ ਦੱਸਿਆ ਤਾਂ ਇਹੀ ਹੋ ਗਿਆ ਨਾ ਮੈਡਮ ਜੀ ਮੈਂ ਉਹਨਾਂ ਦੇ ਹਸਬੈਂਡ ਜੀ 16 ਸਾਲ ਹੋ ਗਏ ਚਲੇ ਗਏ ਜੀ ਉਹ ਚਲੇ ਗਏ ਉਹਨਾਂ ਨੇ ਮੈਨੂੰ ਕਿਹਾ ਜੀ ਮੇਰੇ ਬੇਟੀ ਨੂੰ ਬਾਹਰ ਭੇਜਣਾ ਮੈਂ ਕਿਹਾ ਚਲੋ ਮੈਂ ਇਹ ਕੰਮ ਕਰਦੇ ਮੈਂ ਇਹਨਾਂ ਕੋਲ ਆ ਗਿਆ ਇਹ ਕਹਿੰਦਾ ਕੰਮ ਹੋ ਜੂਗਾ ਜੀ ਭਰੋਸੇਯੋਗ ਸੂਤਰ ਆ ਜਿਹਨਾਂ ਤੋਂ ਪਤਾ ਲੱਗਿਆ ਉਹਦੇ ਘਰ ਵਾਲਾ ਜਿੰਦਾ ਉਹਦਾ ਸਾਨੂੰ ਨੰਬਰ ਦੇ ਦਿਓ ਹਾਂਜੀ ਉਹਦਾ ਸਾਨੂੰ ਨੰਬਰ ਦੇ ਦਿਓ ਚਲੋ ਠੀਕ ਆ ਹਾਂਜੀ ਉਹਦਾ ਤਾਂ ਆਪਾਂ ਵਿਚਾਰੀ ਦਾ ਭਲਾ ਕਰ ਤੁਸੀਂ ਦੇਖੋ ਉਸ ਜਨਾਨੀ ਦਾ ਭਲਾ ਕਰਨਾ ਚਾਹੁੰਦੇ ਹੋ ਨਾ ਭਲਾ ਕਰਨਾ ਚਾਹੁੰਦੇ ਹੋ ਨਹੀਂ ਹੁਣੇ ਤੁਸੀਂ ਬੋਲਿਆ ਵੀ ਆਪਾਂ ਉਹਨੂੰ ਤਰਸ ਦੇ ਆਧਾਰ ਤੇ ਉਹਦਾ ਭਲਾ ਕਰਨਾ ਮੈਂ ਤੁਸੀਂ ਭਲਾ ਕਰਨਾ ਚਾਹੁੰਦੇ ਹੋ ਅਸੀਂ ਭਲਾ ਕਰਨਾ ਚਾਹੁੰਦੇ ਹਾਂ ਇਹ ਮੁੰਡਾ ਭਲਾ ਕਰਨਾ ਚਾਹੁੰਦਾ ਪਰ ਉਹ ਭਰੋਸੇਯੋਗ ਸੂਤਰ ਦਾ ਨੰਬਰ ਤਾਂ ਦੇ ਦਿਓ ਆਪਾਂ ਉਹਦਾ ਭਲਾ ਕਰ ਦਈਏ ਕਿੰਨਾ ਦੇ ਇਹਨਾਂ ਦੇ ਬੰਦੇ ਨਹੀਂ ਸੀ ਹਾਂਜੀ ਨਾਲ ਹੀ ਆਏ ਸੀਗੇ ਮੈਨੂੰ ਡਰ ਲੱਗਿਆ ਮੈਂ ਜਾਣਦੇ ਹੋ ਮੁੰਡੇ ਨੂੰ ਜਾਣਦੇ ਨੂੰ ਮੈਂ ਜਾਣਦੇ ਬਹੁਤ ਬਚਪਨ ਤੋਂ ਉਹਦੇ ਕੋਲ ਕੌਣ ਹੈ ਮੁੰਡਾ ਸੁੱਖੀ ਦੱਸੀ ਕੰਮ ਕਰਦਾ ਰਿਹਾ ਜੀ ਤੁਸੀਂ ਜਾਣਦੇ ਇਹ ਮੁੰਡਾ ਇੱਥੇ ਕੰਮ ਕਰਦਾ ਸਾਰੀ ਦੁਨੀਆ ਗਿੱਲਾ ਪਿੰਡ ਆ ਮੇਰਾ ਸਾਰੀ ਦੁਨੀਆ ਜਾਣਦੀ ਇਹਨੂੰ ਇੱਥੇ ਮੁੰਡਾ ਕੰਮ ਕਰਦਾ ਰਿਹਾ ਇਹ ਮੁੰਡਾ ਉਹੀ ਹੈ ਜੀ ਜਿਹੜਾ ਪਟਵਾਰ ਖਾਨੇ ਵਿੱਚ ਬਹਿੰਦਾ ਵਾ ਔਰ ਆਪਣੀ ਆਕੜ ਔਰ ਆਪਣੇ ਗੁੰਡਾਗਰਦੀ ਦੇ ਸਿਰ ਦੇ ਉੱਤੇ ਲੋਕਾਂ ਦੇ 2 ਨੰਬਰ ਦੇ ਕੰਮ ਕਰਾਂਦਾ ਨਾਲ ਹੀ ਗੱਲ ਜੁੜੀ ਜਾਂਦੇ ਜੀ ਮੇਰੀ ਤਾਂ ਕੋਈ ਇਦਾਂ ਨਹੀਂ ਮੈਂ ਤੂੰ ਮੈਨੂੰ ਜਾਣਦਾ ਨਾ ਤਾਂ ਮੈਨੂੰ ਲਿਖ ਤੂੰ ਮੈਨੂੰ ਜਾਣ ਮੇਰੇ ਕੋਲ ਵੀਡੀਓ ਆ ਪੂਰੀ ਨਾ ਮੇਰੇ ਕੋਲ ਪੂਰੀ ਵੀਡੀਓ ਆ ਜਿਹੜੀ ਤੂੰ ਆਕੜਬਾਜੀ ਕਰਦਾ ਪਿਆ ਸੀਗਾ ਪਟਵਾਰਖਾਨੇ 'ਚ ਇਹੀ ਜਿਹੜੀ ਰੇਡ ਕੀਤੀ ਸੀ ਨਾ ਉਦੋਂ ਇਹ ਮੁੰਡਾ ਸੀਗਾ ਸਭ ਤੋਂ ਅੱਗੇ ਇਹ ਕਹਿੰਦਾ ਵੀ ਤੂੰ ਆ ਕਿਵੇਂ ਗਿਆ ਇੱਥੇ
शनिवार वाले दिन लोग करके तुसी लोग दो नंबर के अंदर काम करोगे तो असी दिखाइए भी ना। अच्छा पटवार खाने तू की करता भाई? कनको साहब बैठी जान उधर कनको साहब काम करते भाई जी कनको साहब काम कर दे। अच्छा शनिवार का दिन है, शनिवार की छुट्टी है, बाहर तुसी लॉक किया अंदर बैठ के तुसी काम कर दे हो कि ये है कि ये नॉर्म्स दे विच हैगा? देखो साडे अफसर रो ने तो क्यों मैं रोक रहे सी वे तुसी किमे आ गए? पूरी वीडियो है जी, पूरी वीडियो गुंडा करती तुसी दिखा रहे सीगे उस दिन, ये तो हुण मैडम अचानक खड़े हुए ने ते गल हो गई हैगी है और वीडियो भी हैगी है और वीडियो भी हैगी है, वीडियो तुसी ना आंदे ते फिर गल भी नहीं होनी सीगी। हुण तुसी सामने आयो, चलो कोई गल नहीं, हुण तुसी साइड ते जाओ कोई गल नहीं। हाँ जी भाई जी ਹੁਣ ਬਹੁਤ ਹੋ ਗਈ, ਮੈਨੂੰ ਉਹਦਾ ਦੇ ਦੋ ਨਾ ਨੰਬਰ, ਤੁਹਾਡੇ ਭਾਂਜੇ ਦਾ ਨਹੀਂ ਚੱਕ ਦੇ ਰਿਹਾ ਆਪਾਂ ਨੂੰ, ਉਹ ਆਪਾਂ ਨੂੰ ਵਟਸਐਪ ਕਰਦਾ ਨਾ, ਵਟਸਐਪ ਲੈ ਲਈਏ ਆਪਾਂ ਫਿਰ ਗਾਂ ਗੱਲ ਕਰੀਏ। ਘਰੇ ਕਿਉਂ ਪਹੁੰਚਾਓਗੇ? ਘਰੇ ਤਾਂ ਮੇਰਾ ਮਤਲਬ ਹੀ ਨਹੀਂ ਪਹੁੰਚਾਉਣ ਦਾ। ਹਾਂਜੀ ਭਾਂਜੇ ਨੂੰ ਤੁਹਾਡੇ ਤਹਿਸੀਲ 'ਚ ਬੈਠਾ ਨਾ, ਹਾਂਜੀ ਹਾਂਜੀ, ਉਹਨੂੰ ਇੱਕ ਮਿੰਟ ਲੱਗਣਾ, ਵਟਸਐਪ ਕਰ ਦੇਣੀ ਹੈ। ਘਰੇ ਕੌਣ ਹੈ ਇਸ ਟਾਈਮ? ਘਰੇ ਉਹਨਾਂ ਨੂੰ ਕਹੋ ਤੁਹਾਨੂੰ ਵਟਸਐਪ ਭੇਜ ਦੇਣਗੇ। ਦਾਲ ਚ ਕੁਝ ਕਾਲਾ ਹੈ, ਲਾਇਸੈਂਸ ਤਾਂ ਤੁਹਾਡਾ ਪਹਿਲੇ ਕੈਂਸਲ ਹੋਇਆ ਹੈ, ਉਹਦੀ ਰੀਨਿਊ ਕਰਨ ਵਾਸਤੇ ਦਿੱਤਾ, ਐਕਸਪਾਇਰ ਹੈ ਨਾ ਲਾਇਸੈਂਸ ਤਾਂ ਤੁਹਾਡਾ ਪਹਿਲੇ ਐਕਸਪਾਇਰ ਹੈਗਾ ਤੁਹਾਡੇ ਮੁਤਾਬਿਕ। ਕੰਮ ਕਰੀ ਜਾਂਦੇ ਹੋ, ਅਸੀਂ ਤੁਹਾਡੇ ਕੋਲੇ ਨਹੀਂ, ਲੋਕਾਂ ਤੋਂ ਤੁਸੀਂ ਪੈਸੇ ਲੈ ਜਾਂਦੇ ਹੋ, ਨੌਲੇਜ ਤੁਹਾਨੂੰ ਹੈ ਨਹੀਂ, ਵੱਡੀ ਗੱਲ ਤਾਂ ਇਹ ਹੈ ਤੁਹਾਨੂੰ ਨੌਲੇਜ ਹੈ ਨਹੀਂ ਕਿ ਕੰਮ ਫੜਨਾ ਨਹੀਂ ਫੜਨਾ, ਗੁੰਮਰਾਹ ਕਰੀ ਜਾਂਦੇ ਹੋ ਭੋਲੇ ਭਾਲੇ ਲੋਕਾਂ ਨੂੰ, ਕੀ ਤੁਸੀਂ ਇਹ ਕਰ ਸਕਦੇ ਹੋ? ਕੈਂਸਲ ਆ, ਐਕਸਪਾਇਰ ਐਕਸਪਾਇਰ ਹੈਗਾ, ਐਕਸਪਾਇਰ ਦੇ ਤੁਸੀਂ ਕੰਮ ਕਰ ਸਕਦੇ। ਸੋ ਮੈਡਮ ਇੱਕ ਇਹਨਾਂ ਦੇ ਜਿਹੜੇ ਲੋਕਾਂ ਦੇ ਪੈਸੇ ਨੇ, ਇੱਕ ਦਾ 21,500 ਰੁਪਇਆ, ਇੱਕ ਦਾ 15,000 ਰੁਪਇਆ, ਉਹਨਾਂ ਵਾਸਤੇ ਇਹਨਾਂ ਨੇ ਦੋ ਸਟਾਮ ਪੇਪਰ ਮੰਗਾਏ ਨੇ, ਜਿਨ੍ਹਾਂ ਨੂੰ ਦੋਨਾਂ ਨੂੰ ਰਿਟਰਨ ਦੇ ਵਿੱਚ ਇਹ ਦੇਣਾ ਚਾਹੁੰਦੇ ਨੇ ਔਰ ਲਿਖ ਕੇ ਦੇ ਰਹੇ ਨੇ ਵੀ ਮੰਗਲਵਾਰ ਨੂੰ ਮੈਂ ਤੁਹਾਡੇ ਪੈਸੇ ਵਾਪਸ ਕਰ ਦਿਆਂਗਾ। ਤੁਹਾਡੇ ਸਟਾਮ ਪੇਪਰ ਕਿੱਥੇ ਜਿਹੜੇ ਮੰਗਵਾਏ ਨੇ? ਉਹ ਮੁੰਡਾ ਹੋ ਗਿਆ ਆਪ ਚਲਿਆ ਗਿਆ, ਆਧਾਰ ਕਾਰਡ ਵੀ ਨਹੀਂ ਗਾ ਜੀ ਇਹਨਾਂ ਕੋਲ। ਇੱਦਾਂ ਦਾ ਹਰਾ ਪੇਪਰ ਲਾਓ, ਸਟੈਂਪ ਲਾਓ, ਸਟਾਮ ਬਣ ਜਾਣਾ, ਲਿਖੋ ਜੀ ਲਿਖੋ ਜੀ, ਹਰਾ ਪੇਪਰ ਲਾਓ ਤੇ ਟਿਕਟਾਂ ਲਾਓ, ਸਟਾਮ ਬਣ ਜਾਣਾ, ਇਹਨਾਂ ਨੂੰ ਲਿਖ ਕੇ ਦੇ। ਜਿਵੇਂ ਉਹ ਭੱਜ ਗਿਆ ਉਹ ਭੱਜ ਗਿਆ ਜੀ ਕਰਕੇ ਨਹੀਂ ਮੈਂ ਕੋਈ ਗੱਲ ਨਹੀਂ, ਮੇਰੇ ਚੋਰ ਨਹੀਂ ਹੈਗੇ। ਜਿਹੜੀ ਇਹਨਾਂ ਦਾ ਬਾਕਸ ਸੀ ਨਾ ਜਿਹਦੇ 'ਚ ਸਾਰਾ ਕਾਗਜ਼ਾਂ ਸੀਗੇ ਉਹ ਲੈ ਕੇ ਪਹਿਲੇ ਨਿਕਲ ਗਿਆ, ਕਿਉਂਕਿ ਉਹਦੇ 'ਚ ਹੋਰ ਵੀ ਕੁਛ ਨਿਕਲ ਜਾਣਾ ਸੀ। ਕਿੰਨੇ ਦਿਨ ਦੇਖੋ, ਇੱਕ ਮਿੰਟ, ਕਿੰਨੇ ਦਿਨ ਸੁੱਖ ਮਨਾਊਗੀ ਚੋਰ ਦੀ ਮਾਂ? ਜੀ ਨਾ ਚੋਰਾਂ ਚੋਰ ਦੀ ਕੋਈ ਨਹੀਂ, ਮਤਲਬ ਚੋਰ ਦੀ ਮਾਂ ਕਿੰਨੇ ਦਿਨ ਸੁੱਖ ਮਨਾਊਗੀ? ਬਹੁਤੀ ਦੇਰ ਨਹੀਂ ਨਾ ਹੁੰਦੀ, ਫਿਰ ਤੁਹਾਡੀ ਮੇਰੇ ਹਿਸਾਬ ਨਾਲ ਕਾਫੀ ਏਜ ਆ, ਤੁਸੀਂ ਬਹੁਤ ਲੋਕਾਂ ਨਾਲ ਵਿਚਰੇ ਹੋ ਅਤੇ ਜਿਹੜੇ ਗੱਲ ਕੰਮ ਇੱਥੇ ਆਪਾਂ ਬਹਿ ਕੇ ਕਰ ਰਹੇ ਹਾਂ, ਕੀ ਤੁਹਾਨੂੰ ਸ਼ੋਭਾ ਦਿੰਦੇ ਆ? ਕੀ ਇਹ ਸ਼ੋਭਾ ਦਿੰਦੇ ਆ? ਅੱਜ ਤੁਹਾਡਾ ਪਰਿਵਾਰ ਦੇਖੂਗਾ, ਕੀ ਲੱਗੂਗਾ ਉਹਨੂੰ? ਚੰਗਾ ਲੱਗੂਗਾ? ਫਿਰ ਇਹ ਜੋ ਕੁਛ ਆਪਾਂ ਕਰ ਰਹੇ ਸੀ ਇਹ ਠੀਕ ਕਰ ਰਹੇ ਸੀ? ਉਹ ਗਰੀਬ ਲੋਕਾਂ ਦੇ ਪੈਸੇ ਲੈ ਕੇ ਆਪਾਂ ਆਰਾਮ ਨਾਲ ਬੈਠੇ ਹਾਂ, ਕੋਈ ਆਪਾਂ ਨੂੰ ਟੈਨਸ਼ਨ ਨਹੀਂ। ਉਹ ਸਕੂਲੋਂ ਛੁੱਟੀ ਕਰੇ, ਇਹਦਾ ਘਰ ਉੱਜੜੇ, ਚਾਹੇ ਬਸੇ, ਆਪਾਂ ਨੂੰ ਕੋਈ ਮਤਲਬ ਨਹੀਂ, ਕਿਉਂਕਿ ਤੁਹਾਡੇ ਫੋਨ ਦੇ ਵਿੱਚ ਪੈਸਾ ਆ ਗਿਆ ਔਰ ਪੈਸਾ ਵੀ ਬੜਾ ਪਛਾਣ ਨਾਲ ਮੰਗਾ ਰਹੇ ਹਾਂ, ਪੇਟੀਐਮ ਕਰਵਾ ਰਹੇ ਹਾਂ ਅਗਲੇ ਤੋਂ, ਅਤੇ ਤੁਹਾਡੀ ਟੈਨਸ਼ਨ ਉੱਥੇ ਖਤਮ ਹੋ ਜਾਂਦੀ ਹੈ ਨਾ, ਜਦੋਂ ਇੱਧਰੋਂ ਪੈਸੇ ਆ ਗਏ ਤੁਹਾਡੀ ਟੈਨਸ਼ਨ ਖਤਮ। ਹੁਣ ਇਹਨਾਂ ਦੀ ਵੱਧ ਗਈ, ਹੁਣ ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਹਾਂਜੀ ਮੈਨੂੰ ਹੁਕਮ ਕਰੋ, ਮੈਂ ਕਰਦਾ, ਬਸ ਇਹਨਾਂ ਦੇ ਲਿਖ ਕੇ ਦੇ ਜਾਓ, ਦਿਓ ਨਹੀਂ ਗੂਗਲ ਪੇ ਵਾਲੀ ਗੱਲ ਨਹੀਂ ਹੈਗੀ,
चलो मेरी गल सुनो मेरी गल सुनो ना बीमार ने खाल सुन लो दो ग्रीन पेपर फड़ लो यार लिखवा लो कोई गल नहीं नाले टिकटा फड़ लो जाओ तुसी भी फड़ लो फड़ लो नहीं कोई गल नहीं हुण रिलैक्स लो तुसी लिख के दिओ मंगलवार उन्हां नूं पैसे दे दिओ हलो भैन जी साडे नाल मैडम खड़े ने हुण देखदे आ इहदा की निचोड़ हैगा वै और की यह लोग कदों तक यह आम गरीब लोगों का खून चूसते रहेंगे। हाँ जी मैडम जी गल यह है कि यह खून चूसना हुण इन्हों का बंद हो जूगा क्योंकि पन्नू साहब मेरे नाल खड़े इन्हों नूं हदायत की गई है कि जेडे वसीका ने भी सा अपना रजिस्टर्ड नंबर ते अपनी फोटो लगा के टेबल के उत्ते रखे ताकि लोगों को पता चले रजिस्टर्ड वसीका नंबर हैगा तो उसकी फोटो नाल मैनशन होएगी। दूसरा जिहड़े अज मसला होया वो शाम लाट का होया लेकिन इन्हां नूं एक हदायत की गई है कि एक पोस्टर लाओ उहदे विच जिहड़े वसीके शाम लाटां दे आ उहदे विच मैनशन होण ताकि लोगों को पता चले कि जिस एरिए दे विच असीं रह रहे हैं शाम लाट की जमीन है इहदा इंतकाल नहीं होना। जदों इंतकाल ही नहीं होना उस चीज़ का तो वह उन्हां कोल जाणगे नहीं यह चीज़ अज तो बाद बंद हो जाएगी। सो ये जिहड़े वसीका नवीस ने हुण इन्हां दीआं फोटोआं ते नाम की प्लेट बाहर लगी होगी लाइसेंस नंबर बाहर लग्या रहूगा भी ये हदायतां कीतीआं गईआं ने जिथे तां आम लोगों का खून चूसिया जा रहा सीगा इन्हां एजेंटा वल्लों हुण देखना होगा किन्नी क राहत मिलती है। जुड़े रहो कैमरामैन संजय सेतिया नाल सुशील मचान की रिपोर्ट लुधियाना लाइव।